हाँ जी, सत श्री अकाल दोस्तों, ਤੁਹਾਡਾ ਸਵਾਗਤ है जी साडे यूट्यूब चैनल हरीका जॉब अलर्ट ਤੇ। ਦੋਸਤੋ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਤੇ ਦੋਸਤੋ ਲੀਗਲ ਕਲਰਕ ਦੀ ਪੋਸਟ ਦੇ ਲਈ ਕੱਲ ਜਿਹੜਾ ਟਾਈਪਿੰਗ ਟੈਸਟ ਹੋਇਆ ਸੀਗਾ 28 ਜੁਲਾਈ 2021 ਨੂੰ, ਤੇ ਜਿਹਦੇ ਵਿੱਚ ਅੰਗਰੇਜ਼ੀ ਤੇ ਪੰਜਾਬੀ ਟਾਈਪਿੰਗ ਟੈਸਟ ਲਿਆ ਜਾਣਾ ਸੀ। ਤੇ ਚੰਡੀਗੜ੍ਹ ਦੇ ਵਿੱਚ ਇਹ ਟਾਈਪਿੰਗ ਟੈਸਟ ਰੱਖਿਆ ਗਿਆ ਸੀਗਾ, ਜਿਹਦੇ ਵਿੱਚ 616 ਕੈਂਡੀਡੇਟ ਜਿਹੜੇ ਸ਼ਾਰਟਲਿਸਟ ਕੀਤੇ ਗਏ ਸੀਗੇ ਆਊਟ ਆਫ 1040 ਕੈਂਡੀਡੇਟ। ਜਿਹੜੇ 1040 ਕੈਂਡੀਡੇਟ ਆ ਜਿਨ੍ਹਾਂ ਨੇ ਐਗਜ਼ਾਮ ਦਿੱਤਾ ਸੀਗਾ, ਠੀਕ ਆ, ਜਿਹਦੇ ਵਿੱਚੋਂ 616 ਕੈਂਡੀਡੇਟ ਜਿਹੜੇ ਬੁਲਾਏ ਗਏ ਆ, ਤੇ ਉਹਨਾਂ ਦਾ ਰਿਜ਼ਲਟ ਜਿਹੜਾ ਆ ਚੁੱਕਿਆ ਟਾਈਪਿੰਗ ਟੈਸਟ ਦਾ। ਕਿਹੜੇ ਕੈਂਡੀਡੇਟ ਕੁਆਲੀਫਾਈ ਹੋਏ ਆ, ਹੁਣ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਕੈਂਡੀਡੇਟ ਨੇ। ਇੱਕ ਤਾਂ ਉਹ ਆ ਜਿਹੜੇ ਕੁਆਲੀਫਾਈ ਹੋਏ ਆ, ਇੱਕ ਉਹ ਕੈਂਡੀਡੇਟ ਆ ਜਿਹੜੇ ਨਾਟ ਕੁਆਲੀਫਾਈਡ ਆ, ਇੱਕ ਉਹ ਕੈਂਡੀਡੇਟ ਆ ਜਿਹੜੇ ਐਬਸੈਂਟ ਰਹੇ ਆ, ਠੀਕ ਹੈ। ਤੇ ਇਹ ਅਸੀਂ ਪੂਰਾ ਐਨਾਲਾਈਜ਼ ਕੀਤਾ ਜੋ ਵੀ ਇਹ ਰਿਜ਼ਲਟ ਸੀਗਾ, ਤੇ ਇਸ ਰਿਜ਼ਲਟ ਦੇ ਵਿੱਚ ਇਹਨਾਂ ਨੇ ਦਿੱਤਾ ਜਿਹੜਾ ਡਾਟਾ ਅਸੀਂ ਇਹਦੇ ਵਿੱਚੋਂ ਐਨਾਲਾਈਜ਼ ਕਰਕੇ ਕੱਢਿਆ ਕਿ 616 ਜਿਹੜੇ ਟੋਟਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਲਾਸਟ ਤੇ 616। ਤੇ ਇਹਦੇ ਵਿੱਚ ਜਿਹੜੇ 616 ਦੇ ਵਿੱਚੋਂ ਕੁਆਲੀਫਾਈਡ ਕੈਂਡੀਡੇਟਸ ਨੇ, ਕੁਆਲੀਫਾਈਡ ਕੈਂਡੀਡੇਟਸ ਇਹਦੇ ਵਿੱਚੋਂ ਹੈਗੇ ਜੀ ਓਨਲੀ 36 ਕੈਂਡੀਡੇਟ, ਠੀਕ ਹੈ। 36 ਕੈਂਡੀਡੇਟਸ ਨੇ ਸਿਰਫ ਇਹ ਜੋ ਵੀ ਟਾਈਪਿੰਗ ਟੈਸਟ ਸੀਗਾ ਇਹ ਕੁਆਲੀਫਾਈ ਕਰਿਆ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਮਤਲਬ ਤੁਹਾਡਾ ਲੈਵਲ ਕਿੱਥੇ ਤੁਸੀਂ ਸਟੈਂਡ ਕਰਦੇ ਹੋ। ਤੇ ਮੈਂ ਤੁਹਾਨੂੰ ਪਹਿਲਾਂ ਹੀ ਮੇਰਾ ਖਿਆਲ 6 ਮਹੀਨੇ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਆਪਣੀ ਟਾਈਪਿੰਗ ਦੀ ਜਿਹੜੀ ਤਿਆਰੀ ਰੱਖੋ, ਕਿਉਂਕਿ ਕਲਰਕ ਦੀਆਂ ਪੋਸਟਾਂ ਜਿਹੜੀਆਂ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। SSSB ਦੇ ਵਿੱਚ ਵੀ ਅੱਗੇ ਕਲਰਕ ਦੀਆਂ ਪੋਸਟਾਂ ਆਉਣੀਆਂ, ਤਾਂ ਉਹਦੇ ਲਈ ਵੀ ਹੁਣ ਤੋਂ ਹੀ ਆਪਣੀ ਟਾਈਪਿੰਗ ਸਟਾਰਟ ਕਰ ਦਿਓ। ਤੇ ਇਹਦੇ ਵਿੱਚ ਇੱਕ ਹੋਰ ਜਿਹੜੀ ਅੱਛੀ ਚੀਜ਼ ਇਹ ਹੋ ਗਈ ਆ ਕਿ ਜਿਹੜੇ ਕੈਂਡੀਡੇਟ ਮੰਨ ਲਓ ਮੈਰਿਟ ਦੇ ਵਿੱਚ ਜਿਨ੍ਹਾਂ ਦਾ ਬਿਲਕੁਲ ਪਿੱਛੇ ਨਾਮ ਸੀਗਾ, ਹੁਣ ਉਹਨਾਂ ਕੈਂਡੀਡੇਟ ਨੂੰ ਵੀ ਅੱਗੇ ਮੌਕਾ ਮਿਲ ਸਕਦਾ ਟਾਈਪਿੰਗ ਟੈਸਟ ਦੇਣ ਦਾ, ਠੀਕ ਹੈ। ਕਿਉਂਕਿ 168 ਅਸਾਮੀਆਂ ਸੀਗੀਆਂ ਜਿਹਦੇ ਵਿੱਚੋਂ 36 ਕੈਂਡੀਡੇਟ ਕੁਆਲੀਫਾਈ ਹੋਏ ਨੇ। ਤੇ ਉਹ 36 ਕੈਂਡੀਡੇਟਸ ਨੂੰ ਪਹਿਲਾਂ ਤਾਂ ਮੁਬਾਰਕਬਾਦ ਹੈ ਸਰਕਾਰੀ ਨੌਕਰੀ ਦੇ ਲਈ, ਕਿਉਂਕਿ ਹੁਣ ਜਿਹੜਾ ਤੁਹਾਡਾ ਅੱਗੇ ਜੋ ਵੀ ਡਾਕੂਮੈਂਟ ਵੈਰੀਫਿਕੇਸ਼ਨ ਦੈਨ ਤੁਹਾਡੀ ਜੁਆਇਨਿੰਗ ਵਗੈਰਾ ਹੋ ਸਕਦੀ ਆ। ਤੇ ਹੁਣ ਜਿਹੜੇ ਬਾਕੀ ਬਚਦੇ ਕੈਂਡੀਡੇਟ ਆ ਉਹ ਵੀ ਆਪਣੀ ਤਿਆਰੀ ਅੱਜ ਤੋਂ ਹੀ ਸਟਾਰਟ ਕਰ ਦਿਓ, ਕਿਉਂਕਿ ਹੋ ਸਕਦਾ ਨੈਕਸਟ ਜਿਹੜੀ ਵੇਟਿੰਗ ਲਿਸਟ ਆ ਉਹਨਾਂ ਨੂੰ ਵੀ ਜਲਦ ਹੀ ਬੁਲਾ ਲਿਆ ਜਾਵੇ, ਕਿਉਂਕਿ ਸਾਰੀਆਂ ਪੋਸਟਾਂ ਮੇਰੇ ਖਿਆਲ ਭਰੀਆਂ ਹੀ ਜਾਣਗੀਆਂ। 168 ਅਸਾਮੀਆਂ ਜਿਹੜੀਆਂ ਇਹਨਾਂ ਨੇ ਕੱਢੀਆਂ ਸੀਗੀਆਂ। ਤੇ ਸਾਡੇ ਵੱਲੋਂ ਆਲ ਦੀ ਬੈਸਟ ਆ ਜਿਹੜੇ ਬਾਕੀ ਕੈਂਡੀਡੇਟ ਰਹਿੰਦੇ ਆ। ਤੇ ਹੁਣ ਇਹਦੇ ਵਿੱਚ ਮੇਰਾ ਖਿਆਲ ਤਕਰੀਬਨ 428 ਕੈਂਡੀਡੇਟ ਜਿਹੜੇ ਰਿਮੇਨਿੰਗ ਬਚਦੇ ਆ, ਤੇ ਹੁਣ ਉਹਨਾਂ ਨੂੰ ਬੁਲਾਉਂਦੇ ਆ ਕੀ ਕਰਦੇ ਆ ਇਹ ਆਪਾਂ ਨੂੰ SSSB ਦੀ ਵੈਬਸਾਈਟ ਤੋਂ ਪਤਾ ਲੱਗਦਾ ਰਹੇਗਾ। ਤੇ ਜੇਕਰ ਤੁਸੀਂ ਸਭ ਤੋਂ ਪਹਿਲਾਂ ਇਹ ਜਾਣਕਾਰੀ ਲੈਣੀ ਚਾਹੁੰਦੇ ਹੋ, ਸਮੇਂ-ਸਮੇਂ 'ਤੇ ਅਪਡੇਟਸ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਜਿੱਥੇ ਤੁਹਾਨੂੰ ਹਰ ਅਪਡੇਟ ਜਿਹੜੀ ਸਮੇਂ ਸਿਰ ਮਿਲਦੀ ਰਹਿੰਦੀ ਆ। ਤੇ ਸਾਡੇ ਵੱਲੋਂ ਆਲ ਦੀ ਬੈਸਟ, ਤੇ ਹੋਰ ਅਪਡੇਟਸ ਲਈ ਬਣੇ ਰਹੋ, ਜੁੜੇ ਰਹੋ। ਤੇ ਹਾਂ, ਇੱਕ ਚੀਜ਼ ਮੈਂ ਹੋਰ ਦੱਸ ਦੇਵਾਂ, ਕਾਫੀ ਕੈਂਡੀਡੇਟਸ ਦੇ ਮੈਨੂੰ ਮੈਸੇਜ ਆਉਂਦੇ ਆ WhatsApp 'ਤੇ, ਕਾਲਸ ਵੀ ਆਉਂਦੀਆਂ ਨੇ ਕਿ ਕਰੋਨਾ ਵੈਕਸੀਨ ਅਸੀਂ ਲਗਵਾਉਣੀ ਹੈ, ਮਤਲਬ ਐਗਜ਼ਾਮ ਦੇਣ ਜਾਣਾ ਪਟਵਾਰੀ ਦਾ, ਤਾਂ ਉਹਦੇ ਲਈ ਕਰੋਨਾ ਵੈਕਸੀਨ ਲਗਵਾ ਕੇ ਜਾਣੀ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ। ਤਾਂ ਇੱਦਾਂ ਦੀ ਕੋਈ ਅਫੀਸ਼ੀਅਲ ਅਪਡੇਟ SSSB ਵੱਲੋਂ ਨਹੀਂ ਆਈ ਹੋਈ, ਠੀਕ ਹੈ। SSSB ਵੱਲੋਂ ਕਿਸੇ ਵੀ ਡਿਪਾਰਟਮੈਂਟ ਵੱਲੋਂ ਇੱਦਾਂ ਦੀ ਕੋਈ ਅਪਡੇਟ ਨਹੀਂ ਆਈ, ਕਿਉਂਕਿ ਅੱਗੇ PSTCL SSSB ਤੇ ਜਿਹੜਾ ਤੁਹਾਡਾ ਕੋਆਪਰੇਟਿਵ ਬੈਂਕ, ਤਾਂ ਇਹਨਾਂ ਦੇ ਐਗਜ਼ਾਮ ਜਿਹੜੇ ਹੋਣ ਜਾ ਰਹੇ ਨੇ, ਤਾਂ ਇਹਨਾਂ ਡਿਪਾਰਟਮੈਂਟਸ ਵੱਲੋਂ ਕੋਈ ਵੀ ਹਾਲੇ ਤੱਕ ਇੱਦਾਂ ਦੀ ਅਫੀਸ਼ੀਅਲ ਅਪਡੇਟ ਨਹੀਂ ਆਈ ਵੈਕਸੀਨ ਦੇ ਰਿਲੇਟਡ, ਠੀਕ ਆ। ਤਾਂ ਹਾਲੇ ਤੱਕ ਜਿਹੜੀ ਜਾਣਕਾਰੀ ਹੈ ਕਿ ਤੁਸੀਂ ਨਹੀਂ ਲਗਵਾ ਕੇ ਜਾਣੀ, ਤੇ ਤੁਸੀਂ ਜੋ ਵੀ ਉਹਦੇ ਨੋਰਮਸ ਵਗੈਰਾ ਉਹ ਫੋਲੋ ਕਰਨੇ ਆ, ਜਿੱਦਾਂ ਮਾਸਕ ਵਗੈਰਾ ਲੈ ਕੇ ਜਾਣਾ, ਸੈਨੀਟਾਈਜ਼ਰ ਵਗੈਰਾ ਉਹਨਾਂ ਨੇ ਕਿਹਾ ਹੁੰਦਾ, ਉਹ ਚੀਜ਼ਾਂ ਜ਼ਰੂਰ ਲੈ ਕੇ ਜਾਣੀਆਂ ਨੇ। ਤੇ ਵੈਕਸੀਨ ਦੇ ਸੰਬੰਧੀ ਹਾਲੇ ਕੋਈ ਵੀ ਅਪਡੇਟ ਨਹੀਂ ਆ। ਤੇ ਬਾਕੀ ਦੀਆਂ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ, ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।